अस्सलाम वालेकुम नाज़रीन, खबर पॉइंट के साथ आपका मेज़बान इरफान चौधरी। हम इस वक्त खड़े हैं मोहल्ला वसनपुरा में। यहाँ पे पाकिस्तान मुस्लिम लीग नून की जानब से गैदरिंग का इंतज़ाम किया गया और हमारे साथ हैं हलका के MPA हाजी मोहम्मद नवाज चौहान साहब, जो कि जिन्होंने इस हलका में काफ़ी ज़्यादा तरक्याती काम करवाए हैं, काफ़ी ज़्यादा तरक्याती मनसूबे जो हैं वो मुकम्मल करवाए हैं इन्होंने। तो माशाल्लाह हर जगह पे ये कदम कदम पे पेश पेश हैं आवाम की खिदमत के लिए। अस्सलाम वालेकुम। वालेकुम सलाम, कैसे हैं साहब आप? जी बिल्कुल ठीक। तो माशाल्लाह ये जिन दोस्तों ने आपको बुलाया है इधर, उनके लिए क्या पैगाम है, उनको क्या कहना चाहते हैं आप? सबसे पहले तो मैं अजीम साहब का, जो मेरे साथ खड़े हैं, और इनके तमाम साथी जिनमें वारिस अली मेहर, फयाज मेहर, डॉक्टर यूनस, राणा अजीम, ताहिर अब्बास, गुलाम फरीद, नदीम मेहर, शानी मेहर, मानी मेहर, अमानत मेहर, सुल्तान मेहर, अलियास कम्बो, बाऊ शाहिद, यूसुफ शेख साहब और इन्होंने तमाम साथी जिन्होंने आज पाकिस्तान मुस्लिम नून दे शामिल होने का ऐलान किया, और मैं इन्होंने वेलकम कहना, और इन्हों की जड़ी मुहब्बत, जड़ी चाहत है, जो अज इजहार किया है, मैं इंशाल्लाह ताला इन्हें हमेशा याद रखूंगा। जिस तरह तुम मैं सब लोग जानते हो, तीन दफा थोड़े तो लोगों के वोटों के नाल अल्लाह ताला ने कामयाब किया है, और मैं अलहमदुल्ला थोड़े तो उन्होंने वोटों का कामयाब होकर इस हल्के एज ए MP का किरदार अदा नहीं किया, बल्कि मैंने खादम का किरदार अदा किया, और खादम बन के हाजी मोहम्मद नवाज चौहान, पाकिस्तान मुस्लिम लीग नून। जी तो भाई साहब, आप हलका में हर जगह पेश है, किसी जगह भी किसी बंदे को जरूरत पड़ जाती है आप उसी वक्त हाजिर हो जाते हैं, इसकी वजह क्या है इतनी एक्टिविटी? मैं खादम बन के इस हल्के गुज़श्ता 15 साल तो खिदमत कर रहा हूँ, और मेरा नहीं ख्याल कि कोई ऐसा टेलीफोन हो जरा किसी मैं फोन किया हो तो मैं फोन अटेंड ना किया हो, या फोन मिस होया हो तो मैं बैक कॉल ना की हो। वजह इको ही वजह हैगी है कि जो तुसा मैं वोट दे के कामयाब कराया, फिर तुहाडा हक बनता है कि मेरे नाल गल करो, तो मेरा फर्ज बनता है कि मैं तुहाडी खिदमत करा, और मैं अपने जमीर के मुताबिक मैं खिदमत करता रहा हूँ और खिदमत करता रहूँगा। और यह वो इलाका है जिसे वसनपुर अस खड़े हैं, यह नाल जितों अं गुजर के आए हैं, तुम रोड देखिए, इस महल आन जाने वाला रस्ता को नहीं है, लेकिन जो काम किया उदो आबादियाँ नहीं सन है, ये आबादियाँ हूँ बनिया ने, ज्यों ज्यों आबादी बनती गई है अलहमदुल्ला अं काम करते रहे वहाँ। मेरे ख्याल में तारीख के गुजराना पूरे शहर में अगर चैक किया जाए तो थोड़े हल्के सब तो ज़्यादा काम हो जाने, तुम हादसा पर रोड तो शुरू हो जाओ, तमाम कलरवादियाँ अज साढ़े PP के निशाह रोड तो दूसरा हल्का निकल गया है, लेकिन उत्तर जिन्नी भी जगह बनी है, जिन्हें भी सड़क बनिया ने बाजार, जो कुछ भी उत्थे होया अलहमदुल्ला अज भी इंशाल्लाह अल्लाह के फजल करम नाल तुसा किया, तुहाडे वोट ने किया, जेडे उन्होंने लोगों ने वोट दिते सन उस वोट की वजह न अल्लाह ताला ने कामयाब किया, तुम कम किए ने, तो अजो कम नज़र भी आ रहे हैं, और यह नुशहरे संस के तुहाडे नाल अजमल टाउन है, तुम कले कला बाजार चैक कर लवो, कली कली गली चैक कर लवो, तुहाडे इस पूरे इलाके च वाटर सप्लाई का मामला जेड़ा ट्यूबवैल लगे वह मैला आवे, तुहाडी वजह नाल, तुहाडे वोटों की वजह नाल, और तुहाडी खिदमत करदे होया तुहाडे नुशहरे संस के लड़कियों का स्कूल जेड़ा हाई होया वह भी अलहमदुल्ला अल्लाह के फजल करम नाल तुहाडे इस खादम ने कराया, तुहाडे नुशहरे संस के डिस्पेंसरी जी बनी है वो अल्लाह ताला की मेहरबानी के नाल, अज अगर उत्थे कोई पर्ची दे के 10 रुपये की 20 रुपये की दवाई लैके आता है, वह भी अलहमदुल्ला तुहाडे इस खादम ने कराया काम, इतने कोशिश की है, उस बाद कब्रस्तान और चार दुआरी वह भी तुहाडे इस भरा ने कराई है, यह इलाका सारा तुहाडे सामने में, यह रोड जी तुहाडी जाती है नुआ दे नुशहरे संसी रोड, अलहमदुल्ला भी तुहाडे दुआ नाल तुसा ही कराई है, तो किसी होर ने शायद इलाका वेख लवो, PP 55 जिथे भी है चक्कर ला लवो, हर जगह से अल्लाह के फजल करम नाल
ਤੁਹਾਡੀ ਮਿਹਨਤ ਨਜ਼ਰ ਆਏਗੀ। ਅੱਜ ਆਬਾਦੀ ਬਣ ਗਈ ਹੈ, ਕੁਝ ਹਾਲਾਤ ਇਸ ਤਰ੍ਹਾਂ ਦੇ, ਮਾਮਲੇ ਇਸ ਤਰ੍ਹਾਂ ਦੇ ਨੇ, ਹਕੂਮਤਾਂ ਜਿਹੜੀਆਂ ਨੇ ਟੁੱਟਦੀਆਂ ਵੱਜਦੀਆਂ ਰਹੀਆਂ, ਹੁਣ ਫਿਰ ਦੁਬਾਰਾ ਅਲਹਮਦੁਲਿਲਾ ਤੁਸੀਂ ਰੋਜ਼ਾਨਾ ਸੁਣਦੇ ਹੋ, ਟੀ ਵੀ 'ਤੇ ਵੀ ਸੁਣਦੇ ਹੋ, ਆਪਣੇ ਸੋਸ਼ਲ ਮੀਡੀਆ 'ਤੇ ਵੀ ਸੁਣਦੇ ਹੋ ਕਿ ਮਹੀਨੇ ਖੰਡ ਵਿੱਚ ਦੁਬਾਰਾ ਪੰਜਾਬ ਦੀ ਹਕੂਮਤ ਇਨਸ਼ਾਅੱਲਾ ਆ ਰਹੀ ਹੈ, ਅੱਲਾਹ ਦੇ ਫਜ਼ਲ ਕਰਮ ਨਾਲ। ਇਹ ਜਿਹੜੀਆਂ ਮਹਿਰੂਮੀਆਂ ਰਹਿ ਗਈਆਂ ਨੇ, ਜਿਹੜੀਆਂ 4 ਸਾਲ 'ਚ ਪੀ ਡੀ ਆਈ ਨੇ ਕੁਛ ਨਹੀਂ ਕੀਤਾ, ਕੋਈ ਮੈਨੂੰ ਬੰਦਾ ਸਾਬਤ ਕਰਕੇ ਬਾਂਹ ਖੜੀ ਕਰਕੇ ਦੱਸ ਦੇਵੇ ਕਿ ਪੀ ਡੀ ਆਈ ਨੇ ਫਲਾਣੀ ਜਗ੍ਹਾ 'ਤੇ ਇੱਟ ਲਾਈ ਹੈ, ਫਲਾਣੀ ਜਗ੍ਹਾ 'ਤੇ ਕੋਈ ਪੈਪ ਆਇਆ, ਫਲਾਣੇ ਕਿਸੇ ਜਗ੍ਹਾ 'ਤੇ ਕਿਸੇ ਦੀ ਕੋਈ ਮੁਸ਼ਕਲ ਨੂੰ ਆਸਾਨ ਕੀਤਾ, ਤਾਂ ਮੈਂ ਮੁਜਰਮ ਤੁਹਾਡਾ। ਪੀ ਡੀ ਆਈ ਨੇ ਖਾਲੀ ਝੂਠ ਮਾਰਿਆ। ਮੈਂ ਕਹਿੰਦਾ ਅਲਹਮਦੁਲਿਲਾ, ਅਗਰ ਇਹ 4 ਸਾਲ ਜ਼ਾਇਆ ਨਾ ਹੁੰਦੇ, ਅੱਜ ਅਲਹਮਦੁਲਿਲਾ ਇਹ ਪੂਰਾ ਇਲਾਕਾ ਅੱਲਾਹ ਦੇ ਫਜ਼ਲ ਕਰਮ ਨਾਲ ਤੁਹਾਨੂੰ ਮਾਡਲ ਟਾਊਨ ਨਜ਼ਰ ਆਉਂਦਾ, ਸੈਲਡ ਟਾਊਨ ਨਜ਼ਰ ਆਉਂਦਾ। ਇਹ ਮਾਮਲਾ ਜਿਹੜਾ ਕੱਚਾ ਲੰਘ ਗਿਆ ਅਗਲੀ ਚੋਂ ਆਏ, ਜਿਹੜੇ ਇਹ ਪਾਣੀ ਤੋਂ ਨਜ਼ਰ ਨਾ ਆਉਂਦਾ, ਇੱਥੇ ਹਰ ਘਰ ਦੇ ਵਿੱਚ ਸਾਫ਼ ਪਾਣੀ ਹੁੰਦਾ, ਐਰ ਗਈ ਤਾਂ ਬਾਜ਼ਾਰ ਬਣਿਆ ਹੁੰਦਾ, ਔਰ ਹੁਣ ਵੀ ਅੱਲਾਹ ਦੀ ਮਿਹਰਬਾਨੀ ਨਾਲ ਤੁਸੀਂ ਸਾਥੀ ਹੋ, ਇਹ ਮੇਰੇ ਆਪਣੇ ਘਰ ਨੇ, ਮੇਰੇ ਆਪਣੇ ਬੱਚੇ ਨੇ, ਜਿਹਨੂੰ ਇੱਕ ਦਫ਼ਾ ਬਹਿ ਕੇ ਚਾਹ ਪੀ ਲਈ ਜਿਹਦੇ ਕੋਲੋਂ ਰਿਸ਼ਤਾ ਤਾਂ ਉਹ ਨਹੀਂ ਮੁੱਕਦਾ, ਅਤੇ ਮੇਰਾ ਤਾਂ 15 ਸਾਲ ਤੋਂ ਰਿਸ਼ਤਾ ਇਸ ਪੂਰੇ ਪੀ ਪੀ 55 'ਚ। ਆਹ ਨਿਕਲ ਕੇ ਬੱਚੇ ਜਿਹੜੇ ਨੇ, ਇਹ ਤਾਂ ਜੋ ਪੈਦਾ ਵੀ ਨਹੀਂ ਸਾਨੂੰ ਜਦੋਂ ਅਸੀਂ ਹਲਕੇ ਫਿਰਨੇ ਆ, ਅਤੇ ਅੱਜ ਜਵਾਨ ਹੋ ਕੇ ਹਾਜੀ ਮੁਹੰਮਦ ਨਵਾਜ਼ ਚੌਹਾਨ, ਹਾਜੀ ਮੁਹੰਮਦ ਨਵਾਜ਼ ਚੌਹਾਨ, ਔਰ ਅੱਜ ਇਹ ਬੱਚੇ ਜਵਾਨ ਹੋ ਕੇ ਅਤੇ ਅਲਹਮਦੁਲਿਲਾ ਸ਼ਰਾਤੀਆ ਬਣਾ ਕੇ ਵੋਟ ਪਾਉਣ ਦੇ ਤਿਆਰ ਹੋ ਗਏ ਨੇ, ਅਤੇ ਮੇਰੀ ਗੱਲ ਸੁਣੋ, ਇਹ ਰਿਸ਼ਤਾ ਦੂਜਾ ਬਣ ਜਾਂਦਾ ਹੈ, ਇਹ ਰਿਸ਼ਤਾ ਫੈਮਿਲੀ ਦਾ ਬਣ ਜਾਂਦਾ, ਰਿਸ਼ਤਾ ਭਰਾਵਾਂ ਦਾ ਬਣ ਜਾਂਦਾ। ਮੈਂ ਗਲੀ 'ਚ ਜਾਵਾਂ, ਮਹੱਲੇ 'ਚ ਜਾਵਾਂ, ਅਤੇ ਛੋਟਾ ਬੱਚਾ ਲੰਘਦਾ ਮੇਰੀ ਉਂਗਲ ਫੜ ਕੇ ਆ ਕੇ ਕਿ ਆਹ ਨਵਾਜ਼ ਚੌਹਾਨ ਜਾਂਦਾ ਪਿਆ, ਅਤੇ ਇਸ ਤੋਂ ਵੱਡਾ ਰਿਸ਼ਤਾ ਹੈ ਕੋਈ? ਇਹ ਰਿਸ਼ਤਾ ਪੂਰੇ ਸਿਆਸਤ ਦੇ ਵਿੱਚ ਜਿਹੜਾ ਮੈਨੂੰ ਮਿਲਿਆ, ਖੁਦਾ ਦੀ ਕਿਸੇ ਮੈਂ ਨਹੀਂ ਸਮਝਦਾ ਕਿਸੇ ਹੋਰ ਨੂੰ ਮਿਲਿਆ ਹੋਵੇ। ਹਾਜੀ ਮੁਹੰਮਦ ਨਵਾਜ਼ ਚੌਹਾਨ, ਹਾਜੀ ਮੁਹੰਮਦ ਨਵਾਜ਼ ਚੌਹਾਨ, ਹਾਜੀ ਮੁਹੰਮਦ ਨਵਾਜ਼ ਚੌਹਾਨ। ਤੁਸੀਂ ਵੀ ਜਾਣਦੇ ਹੋ ਕਿਸੇ ਨੂੰ ਮੁਸ਼ਕਲ ਹੁੰਦੀ ਹੈ, ਅਤੇ ਘਰ ਦੇ ਵਿੱਚੋਂ ਮੇਰੀ ਮਾਂ ਮੈਨੂੰ ਫੋਨ ਕਰਦੀ ਹੈ, ਅਤੇ ਇਹ ਨਹੀਂ ਆਉਂਦੀ ਕਿ ਉਹ ਮੈਂ ਫੋਨ ਨਾ ਕਰਾਂ, ਮੁੰਡੇ ਆਪਣੇ ਨੂੰ ਕਹਾਂ, ਉਹ ਕਹਿੰਦੀ ਮੇਰਾ ਪੁੱਤਰ ਮੈਂ ਫੋਨ ਕਰ ਲੈਂਦਾ, ਮੇਰੀ ਭੈਣ ਮੈਨੂੰ ਫੋਨ ਕਰ ਲੈਂਦੀ ਹੈ, ਬੱਚੇ ਮੈਨੂੰ ਫੋਨ ਕਰ ਲੈਂਦੇ ਨੇ, ਉਹਦੀ ਵਜ੍ਹਾ ਕੀ ਹੈ? ਕੋ ਮੈਨੂੰ ਆਪਣੇ ਰਿਸ਼ਤੇਦਾਰ ਸਮਝਣ, ਅਤੇ ਹਲਕਾ ਜਿਹੜਾ ਸਾਰਾ ਮੇਰਾ ਰਿਸ਼ਤਾ ਹੈ, ਮੇਰਾ ਰਿਸ਼ਤੇਦਾਰ ਨੇ, ਇਹ ਸਭ ਤੋਂ ਪਹਿਲਾਂ ਨੇ ਜਿਨ੍ਹਾਂ ਦੀ ਵਜ੍ਹਾ ਨਾਲ ਅੱਜ ਇੱਜ਼ਤ ਮਿਲੀ ਹੈ, ਲਗਾ ਫਿਰਨੇ ਆ। ਅਦਰਵਾਇਜ਼ ਬੜੀ ਦੁਨੀਆ ਫਿਰਦੀ ਹੈ ਬਈ, ਆਹ ਲੋਕ ਲਗੇ ਹੀ ਫਿਰਦੇ ਨਾ, ਆਤਾ ਲੱਗੇ ਫਿਰਦੇ ਨੇ, ਕੋਈ ਅਸਰ ਕਰਦਾ ਫਿਰਦਾ, ਕੋਈ ਕੁਝ ਕਰਦਾ ਫਿਰਦਾ, ਕੋਈ ਲੋਕਾਂ ਨੂੰ ਵਰਗਲਾ ਰਿਹਾ। ਰਿਸ਼ਤਾ ਕਰੀਦਾ ਉਦੋਂ ਜਦੋਂ ਕਿਸੇ ਦਾ ਪਿਛਲਾ ਵੇਚ ਲਈਏ, ਇਹ ਵੇਖੀਦਾ ਰਹੇ ਨਾਨਕੇ ਕਿਹੜੇ ਨੇ, ਇਹ ਦਾਦਕੇ ਕਿਹੜੇ ਨੇ, ਇਹਨਾਂ ਅੱਗੇ ਬੱਚੀ ਦੀ ਸ਼ਾਦੀ ਕੀਤੀ, ਉਹਨਾਂ ਸਲੂਕ ਕਾਹਦਾ, ਇਹਨਾਂ ਮੁੰਡਾ ਵਿਆਹ ਔਰ ਨੂੰ ਘਰ ਆਈ, ਉਹਨਾਂ ਸਲੂਕ ਕੀ ਹੈ? ਅਤੇ ਅਗਲੇ ਘਰ ਵਾਲੇ ਦੁਬਾਰਾ ਰਿਸ਼ਤਾ ਉਦੋਂ ਕਰਦੇ ਨੇ ਜਦੋਂ ਉਹ ਤਲਕ ਅੱਛੇ ਹੁੰਦੇ ਨੇ, ਅੱਛੇ ਤਲਕ ਨਾ ਹੋਣ ਤਾਂ ਰਿਸ਼ਤਾ ਨਹੀਂ ਕਰਦੇ। ਇਹ ਲੋਕ ਜਿਹੜੇ ਅੱਜ ਲਗੇ ਹੁੰਦੇ ਨਾ, ਇਹਨਾਂ ਤਲਕ ਸਾਡੇ ਅੱਛੇ ਕੋਈ ਨਹੀਂ ਹੈਗੇ, ਅੱਛੇ ਤਲਕ ਸਾਰੇ ਆਪਸ ਹੀ ਨੇ, ਰਿਸ਼ਤਾ ਕਰਾਂਗੇ ਤਾਂ ਅਸੀਂ ਕਰਾਂਗੇ ਦੁਬਾਰਾ ਵੀ। 2023 ਦੇ ਵਿੱਚ 2023 ਵਿੱਚ ਰਿਸ਼ਤਾ ਜਿਹੜਾ ਨਾ, ਅਸੀਂ ਸਿਆਸੀ ਰਿਸ਼ਤਾ ਇਨਸ਼ਾਅੱਲਾ ਇਹਨੂੰ ਬਾਹਰ ਰੱਖਾਂਗੇ, ਇਹ ਆਪਣਾ ਕੰਮ ਹੈ, ਇਹਨਾਂ ਦੀ ਤਕਲੀਫ ਮੇਰੀ ਤਕਲੀਫ ਹੈ। ਅੱਲਾ ਦੀ ਮਿਹਰਬਾਨੀ ਨਾਲ ਮੌਕਾ ਮਿਲਦਾ ਤਾਂ ਇਨਸ਼ਾਅੱਲਾ ਤਾਲਾ ਬਿਲਕੁਲ ਕਹਿਣ ਦੀ ਲੋੜ ਵੀ ਨਹੀਂ ਪੈਣੀ। ਮੈਂ ਤੁਹਾਡੇ ਸਭ ਦਾ ਦੁਬਾਰਾ ਸ਼ੁਕਰੀਆ ਅਦਾ ਕਰਨਾ, ਔਰ ਖਾਸ ਕਰ ਇਹ ਮੇਰੇ ਭਾਈ ਮੀਆਂ ਯਾਸਰ ਅਰਫਾਤ ਸਾਹਿਬ ਕੋਲ ਮੌਜੂਦ ਨੇ, ਅਜ਼ੀਮ ਹੈ ਛੋਟਾ ਭਾਈ, ਜਿਹੜਾ ਇੱਕ ਵਸੀਲਾ ਬਣਿਆ। ਦੇਖੋ ਨਾ, ਵਸੀਲਾ ਜਿਹੜਾ ਉਹ ਕੀ ਹੁੰਦਾ, ਉਹ ਵਸੀਲਾ ਹੀ ਅਸਲ ਵਸੀਲਾ ਹੁੰਦਾ, ਜਿਹੜਾ ਵਸੀਲਾ ਹੁੰਦਾ ਮੌਸਮ ਹੁੰਦਾ, ਅਤੇ ਜਿਹੜੇ ਬੰਦੇ ਮੌਸਮ ਨੂੰ ਭੁੱਲ ਜਾਂਦੇ ਨੇ ਨਾ, ਉਹ ਦੁਨੀਆ 'ਤੇ ਵੀ ਫੇਲ ਨੇ ਅਤੇ ਅੱਗੋਂ ਵੀ ਫੇਲ ਨੇ, ਇਹ ਸਾਡੇ ਮੌਸਮ ਨੇ ਅਲਹਮਦੁਲਿਲਾ। ਅਤੇ ਮੈਂ ਇਹਨਾਂ ਅੱਗੇ ਵੀ ਤਾਂ ਤੁਹਾਡੇ ਵੀ ਰਿਕੁਐਸਟ ਕਰਨਾ, ਜਿਹੜਾ ਜਿਹੜਾ ਬੰਦਾ ਹੁਣ ਵੀ ਭੜਕਿਆ ਲੱਗਾ ਫਿਰਦਾ ਜਾਂ ਉਹ ਗੱਲਾਂ ਕਰਦਾ ਨਾ, ਉਹਨੂੰ ਸਮਝਾਓ, ਜਿੱਥੇ ਮੇਰੀ ਲੋੜ ਹੈ ਮੈਨੂੰ ਦੱਸੋ, ਮੈਂ ਚੁੱਪ ਕਿੰਨੇ ਹਾਜ਼ਰ ਹਾਂ। ਅਤੇ ਮੈਂ ਤੁਹਾਡੇ ਸਭ ਦਾ ਦੁਬਾਰਾ ਇੱਕ ਦਫ਼ਾ ਤਹਿ ਦਿਲ 'ਤੇ ਸ਼ੁਕਰੀਆ ਅਦਾ ਕਰਨਾ, ਔਰ ਇਹ ਅੱਜ ਦਾ ਤੁਹਾਡਾ ਇਸਤਕਬਾਲ, ਇਹ ਇਸਤਕਬਾਲ ਨਹੀਂ, ਇੱਕ ਨਵੇਂ ਰਿਸ਼ਤੇ ਦੀ ਆਗਾਜ਼ ਹੈ, ਔਰ ਇਨਸ਼ਾਅੱਲਾ ਤਾਲਾ ਇਹ ਰਿਸ਼ਤਾ ਕੋ ਵਧੇਗਾ, ਕਿ ਇਹ ਰਿਸ਼ਤਾ ਕੋ ਤੁਸੀਂ ਵਧਾਉਣਾ, ਇਹਨਾਂ ਦੇ ਨਾਲ ਇੰਨੇ ਹੋਰ, ਫਿਰ ਅੱਗੋਂ ਇੰਨੇ ਹੋਰ ਕਰਕੇ ਤਾਂ ਪੂਰੇ ਹਲਕੇ 'ਚ ਇਨਸ਼ਾਅੱਲਾ ਤਾਲਾ ਗਲੀ ਬਣਾਵਾਂਗੇ। ਅੱਲਾ ਫਿਕਰ ਨਾ ਕਰੋ, ਅੱਲਾ ਤਾਲਾ ਤੁਹਾਨੂੰ ਔਰ ਮੈਨੂੰ ਇਸਤਕਾਮਾਂ 'ਤੇ ਸਲਾਮਤ ਰੱਖੇ, ਔਰ ਸਾਡਾ ਤੁਹਾਡਾ ਰਿਸ਼ਤਾ ਅੱਲਾ ਕਾਇਮ ਰੱਖੇ। ਬਹੁਤ ਮਿਹਰਬਾਨੀ।